दाता तरुवर
दया
फाले कभी दाता करबले दया फाले उपकारी जीवंत उपकारी जीवंत पंखी चले बिसावरी पंखी चले दिसावरी बिरखा बिरखा सुफल फलंत दाता तरवर सुफल फलंत दद्दा दाता एक है बिरख जमेओ है पाल जात दाता एक है दद्दा दाता एक है सबको देवनहार सबको देवनहार सबको आसे तेरी बैठा सबको देवनहार तू दाता तू दाता जिया सब ना का सबको देवनहार तू दाता जिया सबना का बसो मेरे मन माही सबको आसे तेरी बैठा सब जाचक सब जाचक तू एको दाता सबको आसे तेरी बैठा जगत बेखारी फिरत है सबको आसे तेरी बैठा सब जाचक जगत भिखारी फिरत है सबको दाता राम तरुवर रूपी राम है सबको दाता राम सबको आसे तेरी बैठा घट घट अंतर तू ही बूठा देवन हार दाता देवन हार दाता कित मुख सलाहिया तू दाता दातार तू दाता दातार तेरा दिता खावना सबको आसे तेरी बैठा तेरा दिता खावना
दाता तरवर बाबा कबीर जी दा ए आज वाला श्लोक बल्कि मैं देखना ए आज वाला सब्जेक्ट बदलवे रूप विच हर पहलू नू हर पक्ष नू समझान वास्ते साडे सामने लगातार तीन रूपों विच आ रहे हैं। एक बिरख मिथास दे मुताबक कोई कल्प बिरख भी आखदे ने, ते लोग कहंदे ने ऐसे क्याफे लगाने वाले ब्राह्मणिज्म ने भी लिख दिता कि ओ पार जात कल्प बिरख जेड़ा है ओ केवल देवतियां दी नगरी विच इंद्र दे बाग विच ही हुंदा है। इसका मतलब उस कल्प बिरख दा मालिक इंद्र है, ते ए इसलिए महानता दित्ती गई क्योंकि उनके नाम नाल ए गल जोड़ी गई कि उस कल्प बिरछ दी छाया थले खलो के कोई कुछ भी मंगे, कुछ भी आस ला के बैठा होवे उनकी वो आस पूरी हुंदी है। बहुत देर होई, मैं एक बार की सी रब करे रब कलक बिरछ न होए, रब करे गुरु कल्प बिरछ न होवे। गुरु कल्प बिरछ नहीं, कल्प बिरछ ऐसे दरखत ऐसे बिरख दी संज्ञा गुरु नाल जोड़नी उन्हू छोटा करना है। गुरु तो माता पिता है, कल्प बिरछ को तो जो मंगे मिलेगा, शराबी शराब दी बोतल मंगेगा, विचारी विचार मंगेगा, पर माता पिता हर एक चीज नहीं दिंदा जो मंगे रहे। गुरबाणी ने माता पिता दी उदाहरण दित्या, एक गल आखी चंचल मत बारिक बपड़े की सर्प अगन कर मेले, वो सप नू भी हथ पाना चाहता उनके लिए खड़ा है, उन्हू सप दे जहरीले डंग दा पता नहीं जानदा नहीं, वो समझदा है कि खिडौना है हाथ पाना चाहता है। वो अग दी लाट नू बलदे हुए दीवे दी लाट नू बड़ा खूबसूरत समझदा है, उन्हू भी हाथ पाना चाहता है, पर की मां उसनू हाथ पाउन दिंदी है, रोक दी है। दीवा बुझ जाएगा मुड़ के जगा लवांगी, ऐसा कदी नहीं सोचती, वो कहती नहीं इंदा हाथ जल जाएगा। गुरु ने बाणी विच आख्या चंचल मत बारिक बपड़े की सर्प अगन कर मेले, वो हथां नाल मेले भाव पकड़ना चाहता है, पर उन्दी ओ मंग ओ इच्छा मां बाप पूरी नहीं कर दे। कल्प बिरछ होवे ता खोरे पूरी कर दे, वे सर्प अगन कर मेले। अगली लाइन विच कहंदे ने मात पिता कंठ लाए राखे अंत सहत तब खेले, गुरु पिता अकाल पुरख पिता रहम ता करदा है, दया विच आउंदा है दिंदा है, जो मांगे सो लेवे
ਪ੍ਰਭ ਆਪਣੇ ਸੰਤਾਂ ਦੇਵੇ। ਬਲਕਿ ਇੱਥੋਂ ਤੱਕ ਨਾ ਵੀ ਮੰਗੇ ਤਦ ਵੀ ਉਹ ਲੋੜ ਪ੍ਰਤੀਤ ਕਰੇ ਤਾਂ ਦਿੰਦਾ ਹੈ। ਅਣਮੰਗਿਆ ਤੂੰ ਅਣਮੰਗਿਆ ਦਾਨ ਦੇਵਣਾ, ਗੁਰੂ ਕਹਿੰਦੇ ਨੇ ਤੂੰ ਅਣਮੰਗਿਆ ਦਾਨ ਦੇਵਣਾ, ਜਿਹੜਾ ਅਜੇ ਮੰਗਿਆ ਵੀ ਨਹੀਂ ਹੁੰਦਾ। ਤੂੰ ਅਣਮੰਗਿਆ ਦਾਨ ਦੇਵਣਾ ਸਭਨਾ ਹਜੀਆਂ, ਇਸ ਲਈ ਤੂੰ ਮਾਤਾ ਪਿਤਾ ਹੈ, ਕਲਪ ਬਿਰਛ ਨਹੀਂ। ਹਾਂ, ਇੱਕ ਐਸਾ ਬਿਰਛ ਹੈ ਜਿਹੜਾ ਬਿਰਛ ਬੜੇ ਮਿੱਠੇ ਫਲ ਵੀ ਤੇ ਛਾਂ ਵੀ ਦੋ ਚੀਜ਼ਾਂ ਦਿੰਦਾ ਹੈ। ਬਿਰਛ ਦੀ ਉੱਥੇ ਕਲਪ ਬਿਰਛ ਦਾ ਮਸਲਾ ਨਹੀਂ, ਕਲਪ ਬਿਰਛ ਤਾਂ ਬਕਾਇਦਾ ਕਿਆਫੇ ਨਾਲ ਨਿਸ਼ਚਿਤ ਕੀਤਾ ਗਿਆ ਨਾ ਨਾਮ, ਅਤੇ ਉਹਦਾ ਜੋੜ ਨਾਮ ਜੋੜ ਕੇ ਫਿਰ ਇੰਦਰ ਦੇਵਤੇ ਦੇ ਬਾਗ ਦੇ ਨਾਲ ਸੰਬੰਧਿਤ ਕੀਤਾ ਗਿਆ। ਗੁਰੂ ਕਹਿੰਦੇ ਨੇ ਨਹੀਂ, ਤੂੰ ਐਸਾ ਬਿਰਛ ਹੈ ਦਿੰਦਾ ਸਭ ਕੁਝ, ਤੇਰੇ ਨਾਲ ਵੀ ਫੁੱਲ ਲੱਗਦੇ ਨੇ, ਫਲ ਲੱਗਦੇ ਨੇ, ਫੁੱਲ ਲੱਗੇ ਫਲ ਰਤਨ ਵਾਤ, ਰਤਨਾਂ ਵਰਗੇ ਫੁੱਲ ਅਤੇ ਫਲ ਲੱਗਦੇ ਨੇ, ਤੂੰ ਦਿੰਦਾ। ਪਰ ਛਾਇਆ ਵੀ ਤੇਰਾ ਫਲ ਹੈ, ਤੂੰ ਕਿਸੇ ਨੂੰ ਠੰਡਕ ਸ਼ੀਤਲਤਾ ਵਿੱਚ ਵੀ ਰੱਖਣਾ ਹੈ। ਕੋਈ ਆਕਾਸ਼ 'ਤੇ ਉਡਾਰਨੀਆਂ ਲਗਾਉਣ ਵਾਲਾ ਪੰਛੀ ਵੀ ਤੇਰੀ ਸ਼ਰਨ ਰਵੇ, ਤੂੰ ਉਹਨੂੰ ਟਾਹਣੀ 'ਤੇ ਨਿਵਾਸ ਵੀ ਦੇਣਾ ਹੈ, ਮਿੱਠੇ ਫਲ ਵੀ ਦੇਣਾ ਹੈ, ਛਾਂ ਵੀ ਸ਼ੀਤਲ ਦੇਣਾ ਹੈ। ਬੜਾ ਖੂਬਸੂਰਤ ਬਿਰਛ ਹੈ। ਪਰ ਪਿਛਲੇ ਦੋ ਸਲੋਕਾਂ 'ਤੇ ਇਸ ਸਲੋਕ ਵਿੱਚ ਆਪਸੀ ਬੜਾ ਨਜ਼ਦੀਕੀ ਸੰਬੰਧ ਰੱਖਿਆ ਨੇ। ਇੱਕੋ ਬਿਰਛ ਦੇ ਤਿੰਨ ਪੱਖ ਤਿੰਨ ਪਹਿਲੂ ਵੱਖ ਵੱਖ ਸਮਝਾ ਦਿੱਤੇ ਨੇ। ਪਹਿਲਾ ਇਹਨਾਂ ਤਿੰਨਾਂ ਸਲੋਕਾਂ ਵਿੱਚੋਂ ਸਲੋਕ ਆਇਆ ਸੀ, ਕਬੀਰ ਤਰੋਵਰ ਰੂਪੀ ਰਾਮ ਹੈ, ਇੱਕ ਦਰਖਤ ਦਾ ਰੂਪ ਹੈ ਰਾਮ ਪ੍ਰਭੂ। ਉੱਥੇ ਇਹ ਨਹੀਂ ਆਖਿਆ ਕਿਹੜਾ ਦਰਖਤ, ਇੱਕ ਦਰਖਤ ਦਾ ਰੂਪ ਹੈ ਰਾਮ, ਜਿਹਦੇ ਨਾਲ ਫਲ ਰੂਪੀ ਬੈਰਾਗ। ਸਭ ਤੋਂ ਪਹਿਲਾਂ ਇਹ ਕਿ ਸਭ ਕੇ ਮਦ ਅਲਪਤ ਰਹੇ, ਸੁੱਖ ਹੁੰਦਿਆਂ ਹੋਇਆਂ ਸੁੱਖ ਵੀ ਦਿੰਦਾ ਅਤੇ ਸੁੱਖਾਂ ਦੀ ਪਕੜ ਨਹੀਂ ਦਿੰਦਾ, ਬੈਰਾਗ ਵੀ ਦਿੰਦਾ। ਅਤੇ ਜਿਹੜੇ ਉਹਦੇ ਨਾਲ ਜੁੜਦੇ ਨੇ ਉਹ ਛਾਇਆ ਰੂਪ ਹੋ ਕੇ ਜੁੜਦੇ ਨੇ, ਉਹਦੇ ਤੋਂ ਟੁੱਟਦੇ ਨਹੀਂ, ਸ਼ੀਤਲ ਰੂਪ ਛਾਇਆ ਰੂਪੀ ਸਾਧ ਹੈ। ਇਹ ਪਿੱਛੇ ਵਿਚਾਰ ਆ ਚੁੱਕੇ ਨੇ। ਇਸ ਤਰ੍ਹਾਂ ਉਸ ਦਰਖਤ ਦੀ ਉਸ ਪੇੜ ਦੀ ਸਿਫਤ ਕਰਕੇ ਅਗਲੇ ਸਲੋਕ ਵਿੱਚ ਇੱਕ ਗੱਲ ਆਖ ਦਿੱਤੀ, ਕਹਿਣ ਲੱਗੇ ਤੂੰ ਖੁਸ਼ਕਿਸਮਤ ਹੋਵੇਂ ਜੇ ਤੂੰ ਇਹੋ ਜਿਹਾ ਦਰਖਤ ਆਪਣੇ ਹਿਰਦੇ ਦੀ ਧਰਤੀ 'ਤੇ, ਜੀਵਨ ਦੀ ਧਰਤੀ 'ਤੇ ਬੋ ਲੈ। ਕਬੀਰ ਐਸਾ ਬੀਜ ਬੋਏ ਜਿਵੇਂ ਉਹ ਦਰਖਤ ਹੈ ਨਾ, ਫਲ ਦਿੰਦਾ, ਫੁੱਲ ਦਿੰਦਾ, ਛਾਂ ਦਿੰਦਾ। ਇਸੇ ਤਰ੍ਹਾਂ ਜਿਹੜਾ ਫਲ ਅਤੇ ਫੁੱਲ ਅਤੇ ਛਾਂ ਤਿੰਨੋਂ ਚੀਜ਼ਾਂ ਦਬਖਸ਼ਦਾ ਹੈ, ਹਰ ਆਏ ਹੋਏ ਸ਼ਰਨ ਵਿੱਚ ਆਏ ਹੋਏ ਪੰਖੀ ਨੂੰ ਵੀ, ਜੇ ਤੂੰ ਇਹੋ ਜਿਹਾ ਬੀਜ ਇਹੋ ਜਿਹਾ ਦਰਖਤ ਆਪਣੇ ਹਿਰਦੇ ਦੀ ਧਰਤੀ 'ਤੇ ਬੀਜ ਲੈ, ਭਾਵ ਆਰਾਮ ਰੂਪੀ ਦਰਖਤ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ। ਅਗਲੇ ਸਲੋਕ ਵਿੱਚ ਇੱਕ ਐਸੀ ਪ੍ਰੇਰਨਾ ਦਿੱਤੀ, ਕਹਿਣ ਲੱਗੇ ਜੇ ਤੂੰ ਰਾਮ ਰੂਪੀ ਦਰਖਤ ਨੂੰ ਆਪਣੇ ਹਿਰਦੇ ਦੀ ਧਰਤੀ 'ਤੇ ਬੀਜ ਲੈ, ਕਿਹੜਾ ਖੁਸ਼ਕਿਸਮਤ ਹੋਵੇ, ਫਲ ਵੀ ਤੇਰੇ ਆਪਣੇ, ਫੁੱਲ ਵੀ ਤੇਰੇ ਆਪਣੇ, ਛਾਂ ਵੀ ਤੇਰੇ ਘਰ ਦੀ। ਪੁਰਾਤਨ ਸਮੇਂ ਅੰਦਰ ਲੋਕ ਕੇਵਲ ਛਾਂ ਦੀ ਚਾਹਤ ਲਈ ਵੀ ਘਰ ਵਿੱਚ ਦਰਖਤ ਲਗਾਉਂਦੇ ਸਨ। ਹੁਣ ਆਹਿਸਤਾ ਆਹਿਸਤਾ ਫਿਰ
ਸਾਇੰਸ ਨੇ ਇਹ ਗੱਲ ਸਮਝਾਉਣੀ ਸ਼ੁਰੂ ਕਰ ਦਿੱਤੀ ਵੀ ਆਕਸੀਜਨ ਜਿਹੋ ਜਿਹੀ ਦਰਖਤ ਦਿੰਦੇ ਨੇ ਉਹ ਜੇ ਤੁਸੀਂ ਘਰ ਵਿੱਚ ਨਹੀਂ ਪੈਦਾ ਕਰ ਸਕਦੇ। ਹੁਣ ਦਰਖਤਾਂ ਦੀ ਕੀਮਤ, ਬਿਰਛਾਂ ਦੀ ਕੀਮਤ, ਵੈਲਿਊ ਲੋਕਾਂ ਦੇ ਹਿਰਦੇ ਵਿੱਚ ਫਿਰ ਆ ਰਹੀ ਹੈ। ਕਦੀ ਲੋਕ ਅੱਧਾ ਆਪਣਾ ਜੀਵਨ ਬਿਤਾਉਂਦੇ ਹੀ ਬਿਰਛਾਂ ਦੀ ਛਾਂ ਥੱਲੇ ਸਨ, ਅਤੇ ਗੁਰੂ ਕਹਿੰਦੇ ਨੇ ਜੇ ਭਲਾ ਤੈਨੂੰ ਘਰ ਵਿੱਚ ਕਿਸੇ ਦਰਖਤ ਦੀ ਲੋੜ ਹੈ, ਉਹ ਤੇਰੇ ਜੀਵਨ ਦੀ ਖੁਸ਼ੀ ਤੈਨੂੰ ਦਿੰਦਾ ਹੈ, ਅਤੇ ਜੇ ਭਲਾ ਉਹ ਰਾਮ ਰੂਪੀ ਦਰਖਤ ਜਿਹੜਾ ਫਲ ਵੀ ਦਿੰਦਾ ਹੈ, ਫੁੱਲ ਵੀ ਦਿੰਦਾ ਹੈ, ਛਾਂ ਵੀ ਦਿੰਦਾ ਹੈ, ਅਤੇ ਤੇਰੇ ਹਿਰਦੇ ਦੇ ਦੀ ਧਰਤੀ 'ਤੇ ਬੀਜਿਆ ਜਾਏ, ਅਤੇ ਫਿਰ ਉਹ ਕਦੀ ਸੁੱਕਦਾ ਨਹੀਂ, ਬਾਰਾਂ ਮਾਸ ਫਲੰਤ। ਕਬੀਰ ਐਸਾ ਬੀਜ ਬੋਏ ਜੋ ਬਾਰਾਂ ਮਾਸ ਫਲੰਤ, 12 ਮਹੀਨੇ 30 ਦਿਨ ਰੁੱਤਾਂ ਬਦਲਦੀਆਂ ਰਹਿਣ, ਉਸ ਦਰਖਤ 'ਤੇ ਕੋਈ ਅਸਰ ਨਹੀਂ। ਉਹ ਰੁੱਤਾਂ ਬਦਲਣ ਨਾਲ ਕਦੀ ਸੁੱਕਦਾ ਅਤੇ ਕਦੀ ਮੁੜ ਕੇ ਹਰਾ ਨਹੀਂ ਹੁੰਦਾ, ਸੂਕੇ ਨਾ ਹੀ ਛਾਵ ਧੂਪ ਮਨ ਤਨ ਮੌਲਿਓ ਅਤ ਅਨੂਪ, ਸੂਕੇ ਨਾ ਹੀ ਛਾਵ ਧੂਪ। ਇਸ ਲਈ ਅਸਲ ਪਾਰਜਾਤ, ਅਸਲ ਕਲਪ ਬਿਰਛ ਉਹ ਰੱਬ ਹੈ, ਨਿਰੰਕਾਰ ਹੈ, ਆਰਾਮ ਹੈ, ਜੇ ਤੂੰ ਭਲਾ ਉਸ ਨੂੰ ਆਪਣੇ ਅੰਦਰ ਬੀਜ ਲੈ। ਦੂਜੀ ਵਾਰ ਦਾ ਹੀ ਖਿਆਲ ਸੀ, ਫਿਰ ਤੈਨੂੰ ਕੀ ਮਿਲੇਗਾ, ਸ਼ੀਤਲ ਛਾਇਆ, ਗੈਰ ਫਲ ਪੰਖੀ ਕੇਲ ਗ੍ਰੰਥ, ਉੱਥੇ ਕੋਇਲਾਂ ਬੋਲਣਗੀਆਂ, ਬਾਹਰ ਉੱਡਦੇ ਪੰਛੀ ਆਉਣਗੇ, ਉਹ ਵੀ ਸੁੱਖ ਪਾਉਣਗੇ, ਤੇਰੇ ਘਰ ਦਾ ਵਿਹੜਾ ਸੀਤਲ ਠੰਡਾ ਸੰਡੀ ਛਾਂ ਲੈ ਕੇ ਆਵੇਗਾ। ਹੁਣ ਤੀਜੇ ਸਲੋਕ ਵਿੱਚ ਇੱਕ ਗੱਲ ਹੋਰ ਸਪਸ਼ਟ ਕਰ ਦਿੱਤੀ ਉਹਨੇ, ਕਹਿਣ ਲੱਗੇ ਕੋਈ ਵੀ ਦਰਖਤ, ਕੋਈ ਵੀ ਬਿਰਛ ਬੂਟ ਬੀਜਣ ਤੋਂ ਪਹਿਲਾਂ ਉਹਦੀ ਅਸਲੀਅਤ ਬਾਰੇ, ਉਹਦੀ ਵੈਲਿਊ ਬਾਰੇ, ਉਹਦੇ ਗੁਣਾਂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਹੁਣ ਇੱਥੇ ਇੱਕ ਲਫ਼ਜ਼ ਬਦਲ ਦਿੱਤਾ, ਫਲ ਤਾਂ ਕਈਆਂ ਦਰਖਤਾਂ ਨੂੰ ਲੱਗਦੇ ਨੇ, ਬਾਗਾਂ ਦੇ ਬਾਗ ਭਰੇ ਪਏ ਨੇ, ਮਾਲੀ ਐਸੇ ਬੀਜ ਬੋਂਦੇ ਨੇ ਜਿਨ੍ਹਾਂ ਨਾਲ ਫਲ ਲੱਗਦੇ ਨੇ, ਪਰ ਉਹਨਾਂ ਦੇ ਫਲ ਉਹ ਵੇਚਦੇ ਨੇ। ਲਓ ਇਸ ਦਰਖਤ ਦੀ ਗੱਲ, ਜਿਹੜਾ ਤਰਵਰ ਰੂਪੀ ਰਾਮ ਹੈ ਉਹਦੀ ਇੱਕ ਹੋਰ ਸਿਫਤ ਦੱਸ ਰਹੇ ਨੇ। ਕਹਿੰਦੇ ਨੇ ਆਮ ਫਲਾਂ ਨੂੰ, ਆਮ ਦਰਖਤਾਂ ਨੂੰ ਜਿਹੜੇ ਫਲ ਲੱਗਦੇ ਨੇ ਉਹ ਵਿਕਦੇ ਨੇ, ਜਿੰਨੇ ਬਾਜ਼ਾਰਾਂ ਵਿੱਚ ਵਿਕਦੇ ਨੇ ਫਲ ਆਖਰ ਕਿਸੇ ਦਰਖਤ ਨਾਲ ਲੱਗੇ ਹੋਏ ਨੇ, ਇਹ ਕਿਸੇ ਮਾਲੀ ਦੇ ਬੀਜੇ ਹੋਏ ਦਰਖਤ ਨੇ, ਉਹ ਬਣ ਕਹਿੰਦੇ। ਪਰ ਗੁਰੂ ਕਹਿੰਦੇ ਨੇ ਆ ਮੈਂ ਤੈਨੂੰ ਜਿਸ ਤਰਵਰ ਰੂਪੀ ਰਾਮ ਦੀ ਗੱਲ ਕੀਤੀ ਹੈ ਨਾ, ਆ ਮੈਂ ਤੈਨੂੰ ਜਿਸ ਬੀਜ ਰੂਪੀ ਦਰਖਤ ਰੂਪ ਨੂੰ ਬੀਜਣ ਦਾ ਤੈਨੂੰ ਉਦਾਹਰਨ ਦਿੱਤਾ ਹੈ ਨਾ, ਐਸਾ ਬੀਜ ਬੋਏ। ਕਹਿਣ ਲੱਗੇ ਉਹਦੀ ਮੈਂ ਤੈਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਇਹਦਾ ਕੋਈ ਫਲ ਵੀ ਵਿਕਦਾ ਨਹੀਂ। ਆ ਗੱਲ ਤੀਜੇ ਸਲੋਕ ਵਿੱਚ ਦੱਸੀ, ਕੋਈ ਵੀ ਫਲ ਵਿਕਦਾ ਨਹੀਂ। ਇੱਥੇ ਲਫ਼ਜ਼ ਵਰਤਿਆ ਨੇ ਕਿ ਉਹ ਦਰਖਤ ਉਹ ਹੈ ਜਿਹੜਾ ਦਾਤਾ ਹੈ, ਦਾਤਾ ਕੋਈ ਚੀਜ਼ ਦਿੰਦਾ ਨਾ, ਮੁੱਲ ਨਹੀਂ ਦਿੰਦਾ, ਦਾਨ ਕਰਨ ਵਾਲੇ ਨੂੰ ਦਾਤਾ ਆਖਦੇ ਨੇ, ਮੁੱਲ ਵੇਚਣ ਵਾਲੇ ਨੂੰ ਦਾਤਾ ਨਹੀਂ ਆਖਦੇ। ਅੱਜ ਵੀ ਵਿਚਾਰ ਚੱਲ ਰਹੀ ਸੀ ਇੱਕ ਵਾਰੀ ਗੱਲ, ਅਤੇ ਮੇਰੇ ਘਰ ਸਿੰਘ ਆਪਾਂ ਦੁਕਾਨਦਾਰ ਕੋਲੋਂ ਮੁੱਲ ਖਰੀਦ ਕੇ ਕੋਈ ਚੀਜ਼ ਲਿਆਈਏ, ਕਦੀ ਸਮਝਿਆ ਵੀ ਇਹ ਦਾਤਾ ਹੈ, ਇੱਕ ਦੁਕਾਨਦਾਰ ਹੈ, ਉਹ ਆਪਣੀ ਵਸਤੂ ਵੇਚ ਰਿਹਾ ਮੈਂ ਖਰੀਦ ਲਈਏ, ਅਸੀਂ ਉਹਨੂੰ ਦਾਤਾ ਤਾਂ ਨਹੀਂ ਨਾ ਆਖ ਸਕਦੇ। ਦਾਤਾ ਉਹ ਹੁੰਦਾ ਜਿਹੜਾ ਕੋਈ ਚੀਜ਼ ਦੇਵੇ ਅਤੇ ਦਾਨ ਵਿੱਚ ਦੇਵੇ, ਉਹਦੀ ਕੀਮਤ ਨਾ ਮੰਗੇ। ਇਸ ਲਈ ਮੈਂ ਜਿਸ ਤਰਵਰ ਨੂੰ ਬੀਜਣ ਦੀ ਗੱਲ ਕਰਨਾ, ਬਾਬਾ ਕਬੀਰ ਕਹਿੰਦੇ ਨੇ ਮੈਂ ਜਿਸ ਤਰਵਰ ਨੂੰ ਰਾਮ ਤਰਵਰ ਆਖਣਾ, ਵਿਸ਼ਵਾਸ ਕਰ ਉਹ ਤਰਵਰ ਦਾਤਾ ਹੈ, ਉਹ ਹਰ ਇੱਕ ਚੀਜ਼ ਹਰ ਇੱਕ ਫਲ ਦਇਆ ਨਾਲ ਦਿੰਦਾ ਹੈ, ਉਹ ਰਹਿਮਤ ਕਰਦਾ ਹੈ, ਉਹ ਹਰ ਜੀਵ 'ਤੇ ਰਹਿਮਤ ਕਰ ਰਿਹਾ ਹੈ। ਦਾਤਾ
तरवर वेख तेनू जो कुछ भी उन्हें हुण तक दिता कदी कीमत मंगी है। गुरु बाणी विच कहिंदे ने जे प्रसाद पीवे शीतल जला। मैं एक बार अर्ज की सी जेड़ा टैंकी बना के पानी इकट्ठा करके पाइप राही पानी तुहाडे घर तक पहुँचाता है तुहानू देंदा है वह तो बिल मंगता है साल महीने बाद घर बिल आ जाता है ना पानी तो वरत्या है तो जिन्हें पानी बनाया जे भला पानी बनाउंदा ही ना तो साढ़े तक पहुँचाण पहुँचाई की चीज़ जाती। जिन्हें पानी बनाया उन्हें अज तक कदी बिल नहीं भेजा। पखे चलते ने साडे तक हवा पहुँचाते ने पर एक ख्याल करो जे हवा ही ना होंगी जे पवन ही ना होंगी तो पखे का की फायदा सी इनकी की वैल्यू सी। ये तो सिर्फ पखा उस हवा नू पवन नू तुहाडे तक पहुँचाता है बनाता नहीं। गुरु कहते उन्हें तो कदी बिल नहीं भेजे भी तू कि पवन हंडाई है तू कि पानी पीता है कि इनान किए ने। गुरु कहते ने जै प्रसाद पीवे शीतल जला सुखदाई पवन सुखदाई पवन पावक अमुला। उन्हें पवन भी सुखा तेरे सुख लिए बनाई जे पवन ना हो तू श्वास कितों लवेंगा श्वास तेरा जीवन है वो जे पवन है ता ही आंदा है नहीं तो देख ऑक्सीजन दे सिलेंडर बनाने वाले जेडे कदी तेरा श्वास रुकते हो जबरन तेनू कुछ श्वास दे देने कुछ मिनटा कुछ घंटिया वास्ते हमेशा ले नहीं जे हमेशा कोई किसी सिलेंडर के सहारे जीव सकता हो अमीर आदमी ऐसा इंतजाम कर लैन कदी मरन ही ना। पर उस सिलेंडर बनाने वाले ने जेड़ा कुछ घंटे कुछ पल तेनू श्वास दे सकता है उन्हें तो कीमत मंगी है सिलेंडर की। तो जिन्हें 80, 85, 90, 100 साल तक तेनू बिना कीमत तो श्वास दे गया है पवन दे गया है उन्हें कभी बिल नहीं भेजा। दाता आखा कि उन्होंने दुकानदार आखा वो बिरख ऐसा है जेड़ा हर एक चीज दान वजो दिता है बदला कीमत नहीं मंगता। गुरु कहते ने सुखदाई पवन पावक अमुला मुल नहीं जय प्रसाद भोगे सब रसा सगल समग्री संग साथ बसा दीने हस्त पाव करन नेत्र रसना। ये सारे अंग उन्हें तेरे को कोई कीमत मांग के तेनू थोड़ा दिते ने जे इन्हां अंगां विच्चों किसी एक्सीडेंट कारण तेरा एक अंग चला जाए तो आर्टिफिशियल तेरी लत लाउन वाला आर्टिफिशियल तेरी बाह लाउन वाला जेड़ी ओ जा कम भी नहीं दिंदी उंदी कीमत लैंदा है। ते जिन्हें तेनू असल नैचुरल बाह भी दिती लत्तां भी दित्तियां पैर भी दित्ते दीने हस्त पाव करन नेत्र रसना कह लगे जिन्हें इन्ना कुछ दिता उन्हें तो कदी तेरे को बिल नहीं मंगिया तो फिर वो दाता होया कि दुकानदार होया। कह लगे एक गल विश्वास कर
ਇੱਕ ਰੱਬ ਰੂਪੀ ਦਰਖਤ ਉਹ ਹੈ ਜਿਹਦੇ ਫਲ ਜਿਹੜੇ ਨੇ ਦਇਆ ਨਾਲ ਦਾਤ ਵਜੋਂ ਮਿਲਦੇ ਨੇ, ਦਾਤ ਵਜੋਂ ਮਿਲਦੇ ਨੇ। ਇਹ ਗੱਲ ਵੱਖਰੀ ਹੈ ਕਿ ਇੱਥੇ ਵੀ ਪੰਖੀ ਆਉਂਦੇ ਨੇ ਪਰ ਸਾਰੇ ਪੰਖੀ ਉਸ ਦਰਖਤ ਨੂੰ ਪਛਾਣ ਨਹੀਂ ਸਕਦੇ, ਕੁਝ ਸਿੰਬਲ ਵੱਲ ਵੀ ਤੁਰ ਜਾਂਦੇ ਨੇ। ਪੰਖੀ ਚਲੇ ਦੇ ਸਾਬਰੀ, ਸਤਿਗੁਰੂ ਨੇ ਬਾਣੀ ਵਿੱਚ ਵੀ ਆਖਿਆ, ਕਹਿਣ ਲੱਗੇ ਪੰਖੀ ਬਿਰਖ ਸੁਹਾਵੜੇ ਉਡੇ ਚੋ ਦਿਸ ਜਾਏ। ਉਹ ਤਾਂ ਸਿਰਫ ਸੁਹਾਵੜਾ ਬਾਗ ਦੇਖਦੇ ਨੇ, ਹਰਿਆ ਭਰਿਆ ਬਾਗ ਵੇਖਦੇ ਨੇ, ਉਹਨੂੰ ਪਛਾਣਦੇ ਨਹੀਂ ਵੀ ਇਹਦੇ ਦਰਖਤ ਫਰੀ ਮਿਲਣੇ ਨੇ, ਇਸ ਦੇ ਫਲ ਫਰੀ ਮਿਲਣੇ, ਦਇਆ ਨਾਲ ਮਿਲਣੇ ਨੇ ਕਿ ਜ਼ਹਿਰੀਲੇ ਨੇ। ਗੁਰੂ ਨੇ ਐਵੇਂ ਨਹੀਂ ਆਖ ਦਿੱਤਾ, ਸਿਮਲ ਰੁਖ ਸਰਾਇਰਾ ਦੀਰਘ ਆਤਮੁੱਚ, ਓਏ ਜੇ ਆਵੇ ਆਸ ਕਰ, ਉਹ ਵੀ ਆਸ ਨਾਲ ਆਉਂਦੇ ਨੇ। ਖੋਰੇ ਦੇ ਫਲ ਬੜੇ ਮਿੱਠੇ ਹੋਣਗੇ ਪਰ ਜਾਏ ਨਿਰਾਸੇ ਕਿ ਆਉਂਦੇ ਆਸ ਨਾਲ ਨੇ, ਨਿਰਾਸ਼ ਹੋ ਕੇ ਚਲੇ ਜਾਂਦੇ ਨੇ, ਉੱਡ ਜਾਂਦੇ ਨੇ। ਕਹਿੰਦੇ ਨਹੀਂ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਹੋਵੇ ਪਤ। ਇਸ ਲਈ ਚੰਗੀ ਗੱਲ ਇਹ ਹੈ ਕਿ ਹਰ ਇੱਕ ਪੰਖੀ ਨੂੰ ਵੀ ਕਿਸੇ ਬਿਰਖ ਦਾ ਸਹਾਰਾ ਲੈਣ ਤੋਂ ਪਹਿਲਾਂ ਇਹ ਪਛਾਣ ਜ਼ਰੂਰੀ ਹੈ ਕਿ ਮੈਂ ਕਿਸ ਬਿਰਖ ਦਾ ਸਹਾਰਾ ਲੈ ਰਿਹਾ। ਕਹਿਣ ਲੱਗੇ ਬਿਰਖ ਜੰਮਿਓ ਹੈ ਪਾਰ ਜਾਤ, ਉਹ ਪਾਰ ਜਾਤ ਬਿਰਖ ਬਿਰਖ ਹੈ ਨਿਰੰਕਾਰ, ਕਬੀਰ ਤਰਵਰ ਰੂਪੀ ਰਾਮ ਹੈ। ਜੇ ਤੂੰ ਉਸ ਤਰਵਰ ਨੂੰ, ਉਸ ਬਿਰਖ ਨੂੰ ਆਪਣੇ ਜੀਵਨ ਦੀ ਧਰਤੀ ਵਿੱਚ ਬੀਜ ਲੈ ਅਤੇ ਇੱਕ ਵਿਸ਼ਵਾਸ ਨਾਲ ਬੀਜ ਲੈ ਕਿ ਇਸ ਦਰਖਤ ਦੇ ਫਲ ਵਿਕਦੇ ਨਹੀਂ, ਇਸ ਦਰਖਤ ਤੋਂ ਨਿਕਲੇ ਹੋਏ ਮਿਲੇ ਮਿਲਣ ਵਾਲੇ ਫਲ ਦਇਆ ਦੇ ਪ੍ਰਤੀਕ ਨੇ, ਉਹਦੀ ਦਇਆ ਉਹਦੀ ਰਹਿਮਤ ਨਾਲ ਝੋਲੀ ਪੈਂਦੇ ਨੇ। ਇਸ ਲਈ ਤੂੰ ਉਸ ਦਰਖਤ ਉਸ ਪੇੜ ਦੀਆਂ ਟਾਹਣੀਆਂ ਦਾ ਆਸਰਾ ਛੱਡ ਕੇ ਥਾਂ ਥਾਂ ਨਾ ਭਟਕੀ, ਨਹੀਂ ਤਾਂ ਦੇਖ ਮੈਂ ਅੱਖੀਂ ਦੇਖਿਆ। ਗੁਰੂ ਸਾਹਿਬ ਬਾਣੀ ਵਿੱਚ ਆਖ ਰਹੇ ਨੇ, ਕਹਿੰਦੇ ਨੇ ਮੈਂ ਅੱਖੀਂ ਦੇਖਿਆ ਕਿ ਦਾਤਾ ਤਰਵਰ ਦਇਆ ਫਲ ਉਪਕਾਰੀ ਜੀਵੰਤ ਪੱਖ ਪੰਖੀ ਚਲੇ ਦਸਾਵਰੀ। ਪੰਖੀ ਜਿਹੜੇ ਨੇ ਉਹ ਦੇਸਾਂ ਦੇਸਾਂਤਰਾਂ ਵਿੱਚ ਥਾਂ ਥਾਂ ਭਟਕ ਰਹੇ ਨੇ ਪਰ ਬਿਰਖਾ ਸਫਲ ਫਲੰਤ, ਜਿਹੜਾ ਬਿਰਖ ਹੈ ਉਹ ਸਫਲ ਫਲਿਆ, ਉਹ ਕਦੀ ਖਤਮ ਨਹੀਂ ਹੁੰਦਾ। ਪੰਛੀ ਆਉਂਦੇ ਨੇ ਚਲੇ ਜਾਂਦੇ ਨੇ, ਪੰਖੀ ਚਲੇ ਜਾਂਦੇ ਸਾਵਰੀ, ਜੀਵ ਆਉਂਦਾ ਚਲਾ ਜਾਂਦਾ, ਕੋਈ ਕਿਸੇ ਦਰਖਤ 'ਤੇ ਬੈਠ ਕੇ, ਕੋਈ ਕਿਸੇ ਫਲ ਨੂੰ ਕਬੂਲ ਕਰਕੇ, ਕੋਈ ਕਿਸੇ ਫਲ ਨੂੰ ਕਬੂਲ ਕਰਕੇ, ਪਰ ਰਾਮ ਰੂਪੀ ਤਰਵਰ ਜਿਹੜਾ ਉਹ ਹਮੇਸ਼ਾ ਰਹਿੰਦਾ ਕਿਉਂਕਿ ਉਹ ਦਾਤਾ ਹੈ ਅਤੇ ਦਇਆ 'ਤੇ ਉਹਦੀ ਨੀਂਹ ਖੜੀ ਹੈ। ਇਸ ਲਈ ਕਹਿਣ ਲੱਗੇ ਜਿਹੜੇ ਵੀ ਉਪਕਾਰੀ ਨੇ, ਦਇਆ ਕਰਨ ਵਾਲੇ ਨੇ, ਗੁਰੂ ਕਹਿੰਦੇ ਨੇ ਉਪਕਾਰੀ ਜੀਵੰਤ, ਉਹ ਕਦੀ ਮਰਦੇ ਨੇ, ਉਹ ਕਦੀ ਖਤਮ ਨਹੀਂ ਹੁੰਦੇ ਕਿਉਂਕਿ ਮੇਰਾ ਮਾਲਕ ਉਪਕਾਰੀ ਹੈ, ਉਹਨੂੰ ਦਇਆ ਦਾ ਫਲ ਹੈ, ਉਹ ਹਮੇਸ਼ਾ ਰਹਿਣ ਵਾਲਾ ਹੈ, ਇਸੇ ਲਈ ਉਹ ਵੀ ਮਰਦਾ ਨਹੀਂ, ਨਾ ਉਹ ਮਰੇ ਨਾ ਹੋਵੇ ਸੋਗ। ਅਤੇ ਅਗਲੇ ਪਾਸੇ ਕੀ ਦਿੰਦਾ ਰਹੇ, ਉਹ ਹਮੇਸ਼ਾ ਦਿੰਦਾ ਹੈ, ਫਲ ਦਿੰਦਾ ਹੈ, ਨਾ ਝੂਕੇ ਭੋਗ, ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾਂ ਜੁਗੰਤਰ ਖਾਈ ਖਾਏ, ਜੁਗਾਂ ਜੁਗਾਂਤਰਾਂ ਤੋਂ ਉਹ ਸੰਸਾਰ ਦੇ ਜੀਵਾਂ ਨੂੰ ਰਹਿਮਤ ਕਰਕੇ ਝੋਲੀ ਪਾ ਰਿਹਾ ਹੈ, ਨਾ ਉਹ ਮਰਦਾ ਹੈ, ਨਾ ਉਹਦਾ ਕੋਈ ਸੋਗ ਹੁੰਦਾ ਹੈ, ਨਾ ਉਹ ਜਾਂਦਾ, ਕਿਉਂਕਿ ਉਹ ਦਾਤਾ ਹੈ ਅਤੇ ਦਇਆਵਾਨ ਹੋਰ ਕਰਕੇ ਉਪਕਾਰੀ ਹੈ, ਅਤੇ ਉਪਕਾਰੀ ਜੀਵ ਜਿਹੜੇ ਨੇ ਉਹ ਕਦੀ ਖਤਮ ਨਹੀਂ ਹੁੰਦੇ। ਇਹੋ ਗੱਲ ਬਾਬਾ ਕਬੀਰ ਜੀ ਨੇ ਤੀਜੇ ਸਲੋਕ ਵਿੱਚ ਸਮਝਾਈ, ਤਾਂ ਕਿ ਉਹ ਜਿਹੜਾ ਦਾਤਾ ਤਰਵਰ ਹੈ ਨਾ, ਜਿਹੜਾ ਤਰਵਰ ਰੂਪੀ ਆਰਾਮ ਹੈ ਨਾ, ਉਹਦੇ ਬਾਰੇ ਤੈਨੂੰ ਇਹ ਸਾਰੀ ਵਾਕਫੀਅਤ ਹੋਵੇ, ਵਿਸ਼ਵਾਸ ਹੋਵੇ ਕਿ ਉਹ ਦਇਆ ਕਰਦਾ, ਉਹ ਦਾਤਾ ਹੈ, ਸਭ ਨੂੰ ਦਿੰਦਾ ਅਤੇ ਕਦੀ ਖਤਮ ਨਹੀਂ ਹੁੰਦਾ।
ਉਹ ਐਸਾ ਧਰੋਵਰ ਹੈ ਜਿਹੜਾ ਕਦੀ ਸੁੱਕਦਾ ਨਹੀਂ। ਇਹੋ ਗੱਲ ਬਾਬਾ ਕਬੀਰ ਜੀ ਨੇ ਅੱਜ ਦੇ ਸਲੋਕ ਵਿੱਚ ਸਮਝਾਈ ਅਤੇ ਕਹਿਣ ਲੱਗੇ। ਦਾਤਾ ਧਰੋਵਰ ਦਇਆ ਫਲ, ਦਾਤਾ ਧਰੋਵਰ ਦਇਆ ਫਲ, ਉਪਕਾਰੀ ਜੀਵੰਤ, ਉਪਕਾਰੀ ਜੀਵੰਤ, ਪੰਖੀ ਚੱਲੇ ਦਿਸ਼ਾ ਸਾਵਰੀ, ਬਿਰਖਾ ਸੁਫਲ ਫਲੰਤੇ, ਬਿਰਖਾ ਸੁਫਲ ਫਲੰਤੇ, ਉਪਕਾਰੀ ਜੀਵਨ ਤਰਵਰ ਹੈ। ਜਿੱਥੇ ਪਹਿਲੇ ਸਲੋਕ ਵਿੱਚ ਆਖਿਆ ਨੇ ਕਿ ਤਰਵਰ ਰੂਪੀ ਰਾਮ ਹੈ, ਉਹ ਇੱਕ ਦਰਖਤ ਹੈ, ਉਹਦੀ ਸੀਤਲ ਛਾਇਆ ਹੈ, ਉਹਦੇ ਮਿੱਠੇ ਫਲ ਨੇ, ਤੂੰ ਉਸਨੂੰ ਆਪਣੇ ਜੀਵਨ ਦੀ ਧਰਤੀ 'ਤੇ ਬੋਲ ਹੈ। ਉੱਥੇ ਤੀਜੇ ਸਲੋਕ ਵਿੱਚ ਇਹ ਆਖਦੇ ਨੇ ਇੱਕ ਵਿਸ਼ਵਾਸ ਨਾਲ ਬੋ ਕਿ ਉਹਦੇ ਫਲ ਵਿਕਦੇ ਨਹੀਂ, ਉਹ ਦਾਤਾ ਹੈ, ਉਹਦੇ ਫਲ ਤਾਂ ਉਹਦੀ ਰਹਿਮਤ ਨਾਲ ਦਇਆ ਨਾਲ ਮਿਲਦੇ ਨੇ। ਫਿਰ ਜੇ ਇੰਨਾ ਕੁਝ ਦਇਆ ਨਾਲ ਰਹਿਮਤ ਨਾਲ ਬਿਨਾਂ ਕਿਸੇ ਬਿੱਲ ਦੇ ਦਿੰਦਾ ਹੈ, ਫਿਰ ਵੀ ਤੂੰ ਉਹਨੂੰ ਛੱਡ ਕੇ ਦਸਾਵਰੀ ਭਟਕਦਾ ਫਿਰੇ, ਨਹੀਂ ਆਏ ਚਲਾ ਜਾਏਗਾ, ਪਰ ਉਹ ਬਿਰਖ ਹਮੇਸ਼ਾ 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 ਰਹੇਗਾ, ਕਦੀ ਵੀ ਨਹੀਂ ਸੁੱਕੇਗਾ, ਉਹ ਹਮੇਸ਼ਾ ਫਲਦਾ ਵੀ ਰਹੇਗਾ, ਸਫਲ ਵੀ ਰਹੇਗਾ, ਅਤੇ ਉਹ ਆਪਣੀਆਂ ਦਾਤਾਂ ਆਪਣੇ ਫਲ ਜੁਗਾ ਜੁਗੰਤਰ ਖਾਈ ਖਾਏ ਅਨੁਸਾਰ ਵੰਡਦਾ ਵੀ ਰਹੇਗਾ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚੇ ਖਾਂ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।